ਅੱਜ ਭਾਰਤ ਬੰਦ ਤੇ ਚੱਕਾ ਜਾਮ ਦਾ ਸੱਦਾ ਦਿੱਤਾ ਗਿਆ ਸੀ ਪਰ ਇਸ ਦਾ ਬਹੁਤਾ ਅਸਰ ਲੁਧਿਆਣਾ ਵਿੱਚ ਨਹੀਂ ਦਿਖਾਈ ਦਿੱਤਾ ਹੈ। ਆਪਣੀਆਂ GST ਦੀਆਂ ਸਮੱਸਿਆਵਾਂ ਨੂੰ ਲੈ ਕੇ ਲੁਧਿਆਣਾ ਦੇ ਵਪਾਰੀ ਵਰਗ ਵੱਲੋਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦੇ ਨਾਂ ਅਤੇ ਆਬਕਾਰੀ ਅਧਿਕਾਰੀ ਤੇਜਵੀਰ ਸਿੰਘ ਸੰਧੂ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਤੇ ਕਰ ਅਧਿਕਾਰੀ ਤੇਜਵੀਰ ਸਿੰਘ ਦਾ ਕਹਿਣਾ ਹੈ ਕਿ GST ਦੇ ਵਿੱਚ ਜੋ ਨਵੀਆਂ ਸੋਧਾਂ ਕੀਤੀਆਂ ਗਈਆਂ ਹਨ ਉਸ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਕੋਈ ਸ਼ੰਕਾਵਾਂ ਹਨ ਜਿਸ ਨੂੰ ਲੈ ਕੇ ਉਹਨਾਂ ਨੇ ਮੈਮੋਰੈਂਡਮ ਦਿੱਤਾ ਹੈ। ਇਹਨਾਂ ਵਪਾਰੀਆਂ ਦੀਆਂ ਸਮੱਸਿਆਵਾਂ ਸੁਣ ਕੇ ਉਹ ਅੱਗੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣਗੇ। ਅੱਜ ਪੰਜਾਬ ਪ੍ਰਦੇਸ਼ ਵਾਰ ਮੰਡਲ ਵੱਲੋਂ GST ਦੇ ਮੁਤਲਕ ਲੁਧਿਆਣਾ DTC ਮਿਸਟਰ ਸਿੱਧੂ ਨੂੰ ਅਸੀਂ ਇੱਕ ਮੈਮੋਰੈਂਡਮ ਦਿੱਤਾ ਜਿਹਦੇ ਵਿੱਚ ਕਿ GST ਦੇ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਸ ਉਹਨਾਂ ਦੇ ਵਿੱਚ ਕਮੀਆਂ ਨੂੰ ਲੈ ਕੇ ਅਸੀਂ ਅੱਜ ਮੈਮੋਰੈਂਡਮ ਦਿੱਤਾ ਗਿਆ। ਉਹਨਾਂ ਨੂੰ ਜਾਣੂ ਕਰਵਾਇਆ ਵੀ ਵਪਾਰੀਆਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ, ਈਵੇ ਬਿੱਲ ਬਾਰੇ, ITC ਬਾਰੇ ਅਤੇ ਹੋਰ ਜੋ ਵੀ ਦਿਨ ਦਿਨ ਰੋਜ਼ ਨਵੀਆਂ ਨਵੀਆਂ ਅਮੈਂਡਮੈਂਟਸ ਆ ਰਹੀਆਂ ਨੇ ਜੋ ਵਪਾਰੀਆਂ ਦੀ ਸਮਝ ਤੋਂ ਬਾਹਰ ਨੇ, ਈਵਨ ਕਿ ਪ੍ਰੋਫੈਸ਼ਨਲ ਨੇ ਜਿਹੜੇ ਉਹਨਾਂ ਦੀ ਸਮਝ ਤੋਂ ਬਾਹਰ ਹੋ ਰਹੀਆਂ ਨੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਵਪਾਰੀਆਂ ਨੂੰ ਜਿਹੜਾ ਇੱਕ ਸਿੰਪਲੀਫਾਈ GST ਦਿੱਤਾ ਜਾਵੇ ਬਦਲ ਦੇ ਰੂਪ ਵਿੱਚ, ਉਸ ਬਾਰੇ ਕਿਹਾ ਗਿਆ ਹੈ। ਇਹਨੂੰ ਵਪਾਰੀ ਆਪਣੇ ਸੌਖੇ ਢੰਗ ਨਾਲ ਕੰਪਲਾਇੰਸ ਕਰ ਸਕੇ, ਰੈਵੀਨਿਊ ਵੱਧ ਸਕੇ, ਉਹਦੇ ਬਾਰੇ ਇਸ ਮੈਮੋਰੈਂਡਮ 'ਚ ਦੱਸਿਆ ਗਿਆ। ਅਸੀਂ ਇਹ ਮੰਗ ਕੀਤੀ ਗਈ ਹੈ ਸਾਡੇ ਵੱਲੋਂ ਵਪਾਰੀਆਂ ਵੱਲੋਂ ਵੀ ਇਹਨੂੰ ਸਰਕਾਰ ਤੱਕ, ਸੈਂਟਰਲ ਗੌਰਮੈਂਟ ਤੱਕ ਸਾਡੀਆਂ ਮੰਗਾਂ ਪਹੁੰਚਾਈਆਂ ਜਾਣ ਤਾਂ ਕਿ ਵਪਾਰੀ ਨੂੰ ਸਰਲ ਅਤੇ ਸਿੰਪਲ GST ਜਿਹੜਾ ਨਵਾਂ ਦਿੱਤਾ ਜਾ ਸਕੇ ਅਤੇ ਸਰਕਾਰ ਅਤੇ ਵਪਾਰੀ ਦੋਵੇਂ ਖੁਸ਼ ਰਹਿ ਸਕਣ। ਅੱਜ ਦੇਸ਼ ਭਰ ਦੇ ਅੰਦਰ ਅਖਿਲ ਭਾਰਤੀ ਵਪਾਰ ਉਦਯੋਗ ਮੰਡਲ ਔਰ ਕਨਫੈਡਰੇਸ਼ਨ ਟ੍ਰੇਡ ਇੰਡਸਟਰੀ ਨੇ ਔਰ ਪੰਜਾਬ ਪ੍ਰਦੇਸ਼ ਵਪਾਰ ਮੰਡਲ ਨੇ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਕੀਤੇ ਨੇ। ਪੰਜਾਬ 'ਚ ਮੈਮੋਰੈਂਡਮ ਦਿੱਤੇ ਗਏ ਨੇ ਡਿਪਟੀ ਕਮਿਸ਼ਨਰ ਨੂੰ, ਸੇਲ ਟੈਕਸ ਦੇ ਅਧਿਕਾਰੀਆਂ ਨੂੰ, SDM ਨੂੰ ਔਰ ਪੂਰੇ ਪੰਜਾਬ ਦੇ ਅੰਦਰ ਅੱਜ ਮੈਮੋਰੈਂਡਮ ਦਿੱਤੇ ਗਏ। ਲੁਧਿਆਣਾ ਦੇ ਵਿੱਚ ਵੀ DTC KVS ਸਿੱਧੂ ਨੂੰ ਮੈਮੋਰੈਂਡਮ ਦੇ ਕੇ ਮੰਗ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਕੇਂਦਰ ਦੇ ਵਿੱਚ ਰਿਪ੍ਰੈਜੈਂਟੇਟਿਵ ਨੇ ਸਰਦਾਰ ਮਨਪ੍ਰੀਤ ਬਾਦਲ, ਉਹਨਾਂ ਨੂੰ ਵੀ ਮੰਗ ਕੀਤੀ ਗਈ ਹੈ ਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ GST ਈਜ਼ੀ ਲਿਆਵਾਂਗੇ। ਅੱਜ 85% ਦੇਸ਼ ਦਾ ਵਪਾਰੀ ਉਹਨਾਂ 'ਚੋਂ ਮੋਸਟਲੀ ਅਨਪੜ੍ਹ ਹੈ ਔਰ ਉਹਨਾਂ ਕੋਲ ਕੋਈ ਸਿਸਟਮ ਨਹੀਂ ਹੈ। ਅਸੀਂ ਡਿਪੈਂਡ ਹੋ ਗਏ ਅਫਸਰਾਂ 'ਤੇ, ਅਸੀਂ ਡਿਪੈਂਡ ਹੋ ਗਏ CA 'ਤੇ, ਅਸੀਂ ਡਿਪੈਂਡ ਹੋ ਗਏ ਵਕੀਲਾਂ 'ਤੇ। ਸਾਡਾ ਇੰਡੀਪੈਂਡੈਂਟ ਕੰਮ ਬੰਦ ਹੋ ਗਿਆ, ਅਸੀਂ ਖਰਚੇ ਬਰਦਾਸ਼ਤ ਨਹੀਂ ਕਰ ਸਕਦੇ, ਇਹਦੇ ਨਾਲ ਭ੍ਰਿਸ਼ਟਾਚਾਰ ਫੈਲੇਗਾ। ਜਿਹੜੀ ਨਵੀਂ ਅਮੈਂਡਮੈਂਟ ਆਈਆਂ, ਸਰਕਾਰ ਇਹਨਾਂ ਨੂੰ ਤੁਰੰਤ ਵਾਪਸ ਲਵੇ, ਕਿਉਂਕਿ GST ਸਿਸਟਮ ਟੋਟਲ ਫੇਲਅਰ ਸਿਸਟਮ ਹੋ ਚੁੱਕਾ, ਅਫਸਰ ਸ਼ਾਹੀ ਦਾ ਸਿਸਟਮ ਹੋ ਚੁੱਕਾ। ਜੇ ਸਰਕਾਰ ਨੇ ਵਾਪਸ ਨਾ ਲਿਆ, ਜਿਸ ਕਰੋਨਾ ਦੇ ਵਿੱਚ 80,000 ਕਰੋੜ ਰੁਪਏ ਦਾ ਸੀਗਾ ਸਰਕਾਰ ਨੂੰ ਮਿਲਦੇ ਸੀ, ਅੱਜ 1.25 ਲੱਖ ਕਰੋੜ ਦੇ ਲਗਭਗ ਸਰਕਾਰ ਨੂੰ ਮਿਲਦਾ ਪਿਆ। ਵਪਾਰੀ ਟੈਕਸ ਦਿੰਦਾ, ਵਪਾਰੀ ਟੈਕਸ ਦੇਣਾ ਚਾਹੁੰਦਾ, ਪਰ ਇਸ ਤਰੀਕੇ ਦੇ ਨਾਲ ਟੈਕਸ ਚੋਰੀਆਂ ਵਧਣਗੀਆਂ, ਅਫਸਰਸ਼ਾਹੀ ਵਧੇਗੀ ਔਰ ਸਰਕਾਰ ਨੂੰ ਮੁਸ਼ਕਲਾਂ ਖੜੀਆਂ ਹੋ ਜਾਣਗੀਆਂ। ਜੇ ਸਰਕਾਰ ਵਪਾਰੀ ਹੂੰ, ਅੱਜ ਕਰੋਨਾ ਦੇ ਟਾਈਮ 50-60% ਵਪਾਰ ਖਤਮ ਹੋ ਚੁੱਕਾ, 60 ਲੱਖ ਕਰੋੜ ਰੁਪਏ ਦਾ ਵਪਾਰੀਆਂ ਦਾ ਨੁਕਸਾਨ ਹੋ ਚੁੱਕਾ, ਸਰਕਾਰ ਨੂੰ ਮਦਦ ਦੀ ਗੁਹਾਰ ਕਰਦੇ ਹਾਂ। ਸਰਕਾਰ ਇਹ ਕਾਨੂੰਨ ਵਾਪਸ ਲਵੇ ਔਰ ਜਿਹੜੇ ਟ੍ਰੇਡ ਬੋਰਡ ਮੋਦੀ ਜੀ ਨੇ ਵਾਅਦਾ ਕੀਤਾ, ਕੈਪਟਨ ਅਮਰਿੰਦਰ ਸਿੰਘ ਨੇ, ਸਾਡੇ ਟ੍ਰੇਡ ਬੋਰਡ ਬਣਾਓ, ਸਾਡੀ ਆਵਾਜ਼ ਸੁਣੋ। ਇਹ ਨਾ ਹੋਵੇ ਕਿ ਸੜਕਾਂ 'ਤੇ ਆਈਏ, ਜੇ ਪਹਿਲਾਂ ਹੀ ਸਾਡੀ ਆਵਾਜ਼ ਸੁਣ ਲਈ ਹੋਵੇ ਤਾਂ ਫਿਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਵਪਾਰੀਆਂ ਨੂੰ ਵਿਰੋਧ ਪ੍ਰਦਰਸ਼ਨ ਨਹੀਂ ਕਰਨਾ ਪਏਗਾ। ਕਾਨੂੰਨ ਤਾਂ ਕਾਨੂੰਨ ਵਾਪਸ ਲਵੋ, ਨਹੀਂ ਤਾਂ ਨਾ ਹੋਵੇ ਕਿ ਅਸੀਂ ਅੰਦੋਲਨ ਦੇ ਰਸਤੇ 'ਤੇ ਚੱਲ ਪਈਏ, ਸੜਕਾਂ 'ਤੇ ਆ ਜਾਈਏ। ਇਹਦਾ ਕਿ ਵਪਾਰ ਮੰਡਲ ਨੇ ਪੰਜਾਬ ਦੇ ਅੰਦਰ ਕਰੋਨਾ ਦੇ ਹਾਲਾਤ ਨੂੰ ਦੇਖਦੇ ਹੋਇਆਂ ਔਰ ਕਰੋਨਾ ਦੇ ਨਵੇਂ ਆਗਾਜ਼ ਨੂੰ ਦੇਖਦੇ ਹੋਇਆਂ ਫੈਸਲਾ ਕੀਤਾ ਸੀਗਾ ਕਿ ਅਸੀਂ ਮੈਮੋਰੈਂਡਮ ਦੇਵਾਂਗੇ ਔਰ ਅੱਜ ਮੈਮੋਰੈਂਡਮ ਪੂਰੇ ਪੰਜਾਬ ਦੇ ਅੰਦਰ ਅਸੀਂ ਦੇ ਰਹੇ ਹਾਂ। ਲਗਭਗ 26 ਸਟੇਸ਼ਨਾਂ 'ਤੇ ਮੈਮੋਰੈਂਡਮ ਦਿੱਤੇ ਜਾ ਚੁੱਕੇ ਨੇ ਔਰ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਕਸਬਿਆਂ 'ਚ ਮੈਮੋਰੈਂਡਮ ਦਿੱਤੇ ਜਾ ਰਹੇ ਨੇ, ਜਿਹਦੀ ਰਿਪੋਰਟ ਤੁਹਾਡੇ ਕੋਲ ਹੈ। ਸਰ, ਅਸੀਂ ਇਹ ਕਹਿਣਾ ਚਾਹੁੰਦੇ ਸਰ ਕਿ ਜਿੰਨੀ ਦੇਰ ਸਰ ਏਕਤਾ ਨਾਲ ਨਹੀਂ ਚੱਲੂਗੇ ਸਰ, ਉਨੀ ਦੇਰ GST 'ਚ ਸੋਧਨ ਨਹੀਂ ਹੋਏਗਾ। ਇਸ ਕਰਕੇ ਅਸੀਂ ਸਾਰੇ ਬਾਜ਼ਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਟੈਕਸ ਪੇਡ ਹੈਗੇ ਆ, ਸਾਨੂੰ ਗੌਰਮੈਂਟ ਵੱਲੋਂ, ਕੋਈ ਪੰਜਾਬ ਸਰਕਾਰ ਆ, ਕੋਈ ਸੈਂਟਰ ਹੈ, ਸਾਨੂੰ ਉਹਨਾਂ ਵੱਲੋਂ ਕਹਿਣਾ ਇਹ ਚਾਹੁੰਦੇ ਹਾਂ ਵੀ ਸਾਨੂੰ ਰਹਿਤ ਦਿੱਤੀ ਜਾਵੇ ਅਤੇ GST ਨੂੰ ਘੱਟ ਕੀਤਾ ਜਾਵੇ, ਘੱਟ ਤੋਂ ਘੱਟ ਵਪਾਰ ਨੂੰ, ਵਪਾਰ ਦੇ ਉੱਤੇ ਬੋਝ ਪਵੇ ਅਤੇ ਵਪਾਰ ਜ਼ਿਆਦਾ ਤੋਂ ਜ਼ਿਆਦਾ ਚੱਲੇ ਅਤੇ ਗੌਰਮੈਂਟ ਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋਵੇ ਅਤੇ ਗੌਰਮੈਂਟ ਨੂੰ ਫਾਇਦਾ ਹੋਏਗਾ ਅਤੇ ਵਪਾਰ ਚੱਲੇਗਾ ਜੀ। ਅੱਜ ਵਪਾਰੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ, ਇਸ ਵਾਰ ਬਾਜ਼ਾਰ ਬੰਦ ਨਹੀਂ ਦਿਖ ਰਹੇ। ਹਾਂਜੀ ਸਰ, ਕੀ ਕਹੋਗੇ?
सर असी ये कहना चाहते हैं एकदम बंद की कॉल दे दी हैगी है, तो इस करके कई व्यापारियों नूं पता ही नहीं है भी जी एस टी करके बंद है। अज बाजार जाने की खुले ने सारे बाजार? हाँ जी सर, अज सारे बाजार खुले है। समस्या इन्हां दी मेन तो यह सी जी कि जिहड़े न्यू लॉज इंप्लीमेंट किए ने जी एस टी ने उहदे वास्ते अपनी ग्रेवेंस लैके आए सीगे, उन्हां मेमोरेंडम दिता कि एक तो जिहड़ी लिमिट हैगी है टाइम लिमिट वहीकल्स दे मूव करन दी फ्रॉम वन डेस्टिनेशन टू अनदर डेस्टिनेशन, उहदे विच इह चाहुंदे ने कि वह पुराना ही सिस्टम लागू किया जाए, तो वो जिहड़ा इंप्लीमेंटेशन हुई है वह सारी फील्ड दीआं रिपोर्ट्स नूं इनपुट नूं ध्यान च रख के गवर्नमेंट ने की है कौंसल ने, क्योंकि 100 किलोमीटर इन 24 आवर्स जिहड़ा हैगा यह बहुत वड्डा पीरियड बन जाता। उहदे विच की लोग जिहड़े सीगे आम तौर पर देखण च आया कि डबल गेड़े लगन लग गए सीगे, माल छड्ड गए उस बिल ते फिर दोबारा वापस लैण दा, वो चीज़ नूं करब करन वास्ते गवर्नमेंट ने यह लॉ लैके आंदा। इहदी ग्रीवेंस सीगी इन्हां नूं कि पुरानी लिमिट रहण दित्ती जावे, उहदे बारे कौंसल डिसीजन लऊगी जी जो लऊगी। प्रक्रिया कोई जटल नहीं जी, जिहड़ा जी एस टी लॉ है इहदे च कंप्लायंस रिपोर्टेड रिपोर्ट्स ने जिहड़ियां बहुत ज़्यादा ने, वो व्यापारियों नूं लगता हैगा कि भी इन्ना ज़्यादा जिहड़ा हैगा पेपर वर्क किवें होएगा, उस चीज़ में वो जटलता कह रहे हैं। गवर्नमेंट ने यह डिसीजन इस करके ले ने क्योंकि हर लैवल पर वो चैक लाना चाहते हैं ता जो रेवेन्यू की लीकेज कितों ना हो, सो उस मद्देनज़र रखते हुए गवर्नमेंट का डिसीजन है जिहड़ा कि इंप्लीमेंट असी करना जी, फंदे वाली ये कोई गल नहीं है, सिर्फ कंप्लायंस है वो थोड़ी जी एक्स्ट्रा हो गई है, फंदा कोई नहीं। कार्रवाइया इन वट सेंस की इनफोर्समेंट दी? इनफोर्समेंट दी देखो जी साड़ी डिवीजन लुधियाना डिवीजन च काफ़ी अरैसट केस हुए हैं, लुधियाना च इटसैल्फ 3 बंदे अरैसट हुए ने अपना जी एस टी एविजन करन पिछे, मंडी गोबिंदगढ़ तो 7-8 बंदे अरैसट हुए ने, जो भी बोगस बिलिंग का नैटवर्क हैगा उन्हों असी तोड़न ते लगे हुए हैं, इनफोर्समेंट अपनी जगह चल रही है। जिहड़ी गुड्स एंड मूवमेंट की इनफोर्समेंट हैगी है वह सैपरेट डिपा जिहड़ा हैगा साडा डायरेक्टोरेट डिपार्टमेंट वो कर रहा है, वो कंटिन्यू चल रही है। देश दुनिया दीआं ताज़ा खबरां दे लई हुणे प्ले स्टोर तों डाउनलोड करो पंजाब दी आवाज़ अजीत न्यूज़ ऐप, हुण तुहाडा अपना अजीत हर सोशल मीडिया प्लेटफार्म दे उत्ते उपलब्ध है। फेसबुक दे उत्ते हुणे लाइक ते फॉलो करो अजीत दा ऑफिशियल पेज डेली अजीत, ते हाँ नाल ही दोस्तां नूं पेज लाइक करन दे लई इनवाइट करना ना भुलना। इन्ना ही नहीं हिंदी दे विच खबरां वास्ते लाइक ते फॉलो करो साडा फेसबुक पेज अजीत समाचार हिंदी, यूट्यूब दे उत्ते वीडियो खबरां देखण दे लई हुणे सबसक्राइब करो अजीत दा ऑफिशियल यूट्यूब चैनल अजीत वैब टीवी। तुहाडा अपना अजीत हुण ट्विटर ते इंस्टाग्राम दे उत्ते भी उपलब्ध है, ट्विटर दे उत्ते खबरां दे लई फॉलो करो डेली अजीत ते इंस्टाग्राम दे उत्ते खबरां दे नाल नाल वीडियो देखण दे लई फॉलो करो ब्लू टिक वाला साडा ऑफिशियल चैनल डेली अजीत। इन्ना ही नहीं अजीत दे वीडियो हुण तुसीं एप्पल टीवी दे उत्ते भी वेख सकदे हो, ते नाल ही अजीत अखबार दा डिजिटल एडिशन पढ़न दे लई डाउनलोड करो अजीत ई पेपर ऐप, तुहाडा अपना भरोसेयोग चैनल तुहाडी अपनी आवाज़ पंजाब दी आवाज़ अजीत।